ਮਾਪਿਆਂ ਨੇ ਕਹਿੰਦਾ ਬੜਾ ਸੋਹਣਾ ਪੜਿਆ, ਜਾਂਦਾ ਜਾਂਦਾ ਤੁਹਾਡੀ ਵੀ ਤਾਰੀਫ ਕਰ ਗਿਆ। ਅਗਲੀ ਵਾਰੀ ਮੈਂ ਉਹ ਕਰਦਿਆਂ ਨਾ, ਕਰਨੀ ਨੀ ਗੱਲ ਕਹਿੰਦਾ ਪੜਦਿਆਂ ਨਾ। ਮੈਥੋਂ ਹੁਣ ਹੋਣੀ ਨੀ ਉਡੀਕ ਲੱਗਦਾ, ਭਾਬੀ ਨੂੰ ਦਿਖਾਤਾ ਕਹਿੰਦੀ ਠੀਕ ਲੱਗਦਾ। ਕਹਿੰਦਾ ਨਾ ਦੱਸੀ ਬਸ ਨਾਲ ਰੱਖੀ ਦੇ ਸ਼ਹਿ ਗਿਆ ਕੋਈ ਨੀ, ਮੈਂ ਦਿਲ ਲੈ ਗਿਆ।